नमस्कार, प्रोग्राम तारे आख देने वेख रहे साढ़े सारे ही दर्शकों का बहुत बहुत स्वागत है। आज असी गल करते हैं कि तुला राशि वाले कितना ज्यादा तो ज्यादा लक्ष्मी जी का आशीर्वाद हासिल कर सकते हैं। सो विशेष मुहूर्तों के विच तुसी जिहड़ा है शुभ मुहूर्तों के विच लक्ष्मी जी दीआं साधना तुसी वक्त-वक्त कर सकते हो। सो अपनी राशि के मुताबिक जदों तुसी संपन्न करते हो तो तुहानूं बहुत ज्यादा सफलता मिलती है। तुला राशि वाले लक्ष्मी जी की साधना की सफलता दे लई अपने पूजा स्थल दीआं दीवारां दे उत्ते जिहड़ा हरा रंग करवाओ ते नाल नाल तुसी जिहड़ा खुले ते हरे हरे प्रकृतिक स्थान दे उत्ते पूजा स्थल आराधना करोगे तो बहुत जल्दी सफल होवोगे। जे आर्थिक परेशानियां चल रही तो तुसी इहनां तों बचण दे लई विशेष मुहूर्त दे विच सवेरे सवेरे स्नान तो वेले होके मां लक्ष्मी जी दे मंदिर दे विच जाके नारियल चढ़ाओ। जे कर्जे तो मुक्त होना चाहते हो तो तुसी जिहड़ा विशेष पूजा वाले समय तुसी जिहड़ा है लक्ष्मी जी की पूजा करते हैं कमल गट्टा जिहड़ा है लक्ष्मी के चरणों के रखो तो पूजा तो बाद अपनी तिजोरी या धन रखने के स्थान पर लाल वस्त्र के बन के रख सकते हो। जे थोड़े इकट्ठे धन की वार वार हानि हो रही है तो थोड़ा जिहड़ा लाल पत्थर के उत्ते विशेष जंतर बना के तुसी जिहड़ा उन्हें अपने घर के किसी कोने के भूमि खोद के उस दबा देना चाहिए। जे लख प्रयत्नों के बावजूद थोड़ी आमदनी बढ़ नहीं रही तो शुक्रवार वाले दिन जिहड़ा सत कन्यावां नूं खीर आदि तुसी जिहड़ा सफेद मिठियां वस्तुआं खवा सकते हो। ये प्रयोग बिना दसे तुहानूं करना चाहिए। फिर तुहानूं जिहड़ा अपने कारोबार के वाधे के लिए वट वृक्ष के पत्रे के उत्ते मंत्र जिहड़ा है ओम श्री श्री नमः सिंदूर ते घ्यो दे मिश्रण दे नाल बनाना चाहिए ते उस यंत्र नूं वगदे हुए पानी दे विच जल प्रवाह कर देना चाहिए। विशेष मुहूर्त दे विच प्रयोग जिहड़ा बहुत ज़्यादा प्रभाव दिंदा है। सो हुण गल करदे हां थोड़ा टॉपिक नूं चेंज करके कि जिन्हां व्यक्तियों की कुंडली दे विच 11वां भाव ते उहदा स्वामी अशुभ प्रभाव दे नाल त्रस्त हुंदा है उन्होंने जिहड़ा 11वें भाव के स्वामी जिहड़ा 11वें भाव के ही पहुँचाने के उपाय करने चाहिए है। जो कोई भी अशुभ ग्रह 11वें भाव के बैठा है तो उन्होंने जिहड़ा 11वें भाव तो किसी होर भाव के पहुँचा के शुभ बना लेना चाहिए है। सो वख-वख लग्नों के व्यक्ति जिहड़े है किदां 11वें भाव के पहुँचा सकते हैं ये बारे दसन जा रहे हैं। जिदा मेष लगन वाले जिहड़े 11वें भाव का स्वामी जिहड़ा शनि हुंदा है वृष वाले का गुरु मिथुन वाले का मंगल कर्क राशि वाले का शुक्र सिंह राशि वाले का बुध कन्या राशि वाले का 11वें भाव का स्वामी चंद्र तुला वाले का सूर्य वृश्चिक वाले का बुध तनु वाले का शुक्र मकर वाले का मंगल कुंभ वाले का गुरु ते मीन राशि वाले के 11वें भाव का स्वामी जिहड़ा शनि हुंदा है। हिस्टीरिया के जिहड़े रोगी ने जदों भी उन्होंने दौरा पैंदा तां तुसीं जिहड़ा है लसन के रस दी एक दो बूंदा जिहड़ियां उन्होंने नक् के विच पाओ या उन्होंने सुंघाने तो रोगी नूं उदों ही होश आउण दी उम्मीद बन जाती है। घर के सेंटर वाली जगह नूं तुसीं हमेशा ही साफ रखो तो खाली रखो क्योंकि यह ब्रह्म स्थान है। घर के विच तुसीं समृद्धि के लिए जिहड़ा एंट्री हैगी उहदे उत्ते लक्ष्मी जी कुबेर जी या गणपति जी दीआं प्रतिमावां प्रतिष्ठित कर सकते हो। कूड़ा करकट ईशान कोण उत्तर पूर्व दे विच बिल्कुल इकट्ठा ना होंदे हो क्योंकि ईशान कोण बड़ी पवित्र जगह ते उत्थे झाड़ू तक भी ना रखो। हमेशा इहनूं साफ सुथरा ते खाली रखण दी कोशिश करो क्योंकि इस दिशा नूं अशुद्ध रखण ते मानसिक तनाव ते शरीरिक कष्ट हो सकदा है। सो उत्तर दिशा जिहड़ी है कुबेर जी दा स्थान है इस लई तिजोरी लॉकर नकदी आदि इस दिशा दे विच तुसीं रख सकते हो। भारी समान सोफा सैट अलमारी आदि जिहड़ी है दक्षिण दिशा दे विच रख सकते हो। फिर पलंग दा सराहना जिहड़ा दक्षिण दिशा वल रखो ते पलंग जिहड़ा है दीवार दे नाल सटा के रखो। घर दे विच तुलसी चंदन जूही मोगरा मालती ते अनार दे पौधे ते बेलां लगानियां चाहीदियां ने। रविंदर जी नूं मैं पिछले 24-25 सालों तो जानता हाँ। मैं देखा एक बहुत ही मेहनती हैं ये उदों तो ही बचपन तो ही अपने एस्ट्रोलॉजी दियाँ किताबां पढ़ते रहिंदे सन ते पाठ पूजा वल पूरा ध्यान देंदे सन। ये जिन्ना नूं भी कुछ माड़ा मोटा कोई सुजैशन देंदे सन तां बिल्कुल ठीक होकर जांदा सी। मैं उदों तो भी जिन्ने भी अपने दोस्त इन्हां कोल भेजे हैं वो बिल्कुल ठीक होकर गए हैं।
ਗੁਰਮੁਖੀ ਰੁਦਰਾਕਸ਼ ਜਿਹੜਾ ਹੈ ਇਹ ਸ਼ਿਵਜੀ ਤੇ ਸ਼ਕਤੀ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਹਾਲਾਂਕਿ ਇਹ ਬਹੁਤ ਘੱਟ ਮਿਲਦਾ, ਲੇਕਿਨ ਜਿਹਨੂੰ ਮਿਲ ਜੇ ਨਿਸ਼ਚਿਤ ਰੂਪ ਦੇ ਵਿੱਚ ਉਹ ਪਰਮ ਸੌਭਾਗਿਆਸ਼ਾਲੀ ਹੋ ਜਾਂਦਾ ਹੈ। ਇੱਕ ਮੁਖੀ ਰੁਦਰਾਕਸ਼ ਦਾ ਦਰਸ਼ਨ ਪੂਜਨ ਤੇ ਧਾਰਨ ਕਰਨ ਵਾਲਾ ਵਿਅਕਤੀ ਜਿਹੜਾ ਸਾਰੀਆਂ ਹੀ ਬਾਧਾਵਾਂ ਤੇ ਸੰਕਟਾਂ ਤੋਂ ਮੁਕਤ ਰਹਿੰਦਾ ਹੈ। ਅਧਿਆਤਮਿਕ ਗਿਆਨ ਦੀ ਉਹਨੂੰ ਪ੍ਰਾਪਤੀ ਹੁੰਦੀ ਹੈ। ਇਹ ਗੋਲ ਤੇ ਅਰਧ ਚੰਦਰਾਕਾਰ ਹੁੰਦਾ ਹੈ, ਦੋਨਾਂ ਦਾ ਲਾਭ ਜਿਹੜਾ ਇੱਕੋ ਜੈਸਾ ਹੁੰਦਾ ਹੈ। ਸਾਧੂ ਮਹਾਤਮਾਵਾਂ ਨੂੰ ਇਹ ਬਹੁਤ ਜ਼ਿਆਦਾ ਪ੍ਰਿਯ ਹੁੰਦਾ, ਕਿਉਂਕਿ ਇਹ ਉਹਨਾਂ ਨੂੰ ਸਾਧਨਾ ਦੇ ਬਹੁਤ ਸਾਰੇ ਸੰਕਟਾਂ ਤੋਂ ਬਚਾਉਂਦਾ ਹੈ। ਤਾਂਤਰਿਕਾਂ ਨੂੰ ਜਿਹੜਾ ਹੈ ਸਿੱਧੀ ਪ੍ਰਾਪਤ ਕਰਨ ਦੇ ਵਿੱਚ ਸਹਾਇਤਾ ਦਿੰਦਾ ਤੇ ਸੰਕਟ ਦੇ ਸਮੇਂ ਉਹਨਾਂ ਦੀ ਪ੍ਰਾਣ ਦੀ ਰੱਖਿਆ ਕਰਦਾ ਹੈ। ਫਿਰ ਇਹ ਦੋਮੁਖੀ ਰੁਦਰਾਕਸ਼ ਆਮ ਤੌਰ ਤੇ ਚਪਟੇ ਆਕਾਰ ਦਾ ਹੁੰਦਾ, ਜਿਹਦੇ ਵਿੱਚ ਸਮਰਿੱਧੀ ਤੇ ਸੁਰੱਖਿਆ ਕਰਨ ਦੀ ਸ਼ਕਤੀ ਮੌਜੂਦ ਰਹਿੰਦੀ ਹੈ। ਨਾਲ ਹੀ ਨਾਲ ਇਹ ਵਸ਼ੀਕਰਨ ਦੇ ਪ੍ਰਭਾਵ ਦੇ ਨਾਲ ਵੀ ਵਿਸ਼ੇਸ਼ ਰੂਪ 'ਚ ਪ੍ਰਭਾਵਸ਼ਾਲੀ ਹੁੰਦਾ ਹੈ। ਤਿੰਨਮੁਖੀ ਰੁਦਰਾਕਸ਼ ਜਿਹੜਾ ਦਿਵਿਆ ਸ਼ਕਤੀ ਦੇ ਨਾਲ ਭਰਿਆ ਹੋਇਆ ਹੁੰਦਾ, ਸ਼੍ਰੇਸ਼ਟ ਪਾਵਨ ਤੇ ਅਲੌਕਿਕ ਹੁੰਦਾ ਹੈ। ਫਿਰ ਕਾਰਿਆਕਸ਼ੇਤਰ ਦੇ ਵਿੱਚ ਸਿੱਧੀ, ਪ੍ਰਯਤਨਾਂ ਦੇ ਵਿੱਚ ਸਫਲਤਾ, ਅਨੁਕੂਲ ਸਾਧਨਾ ਦੀ ਪ੍ਰਾਪਤੀ, ਵਿਦਿਆ ਅਰਜਨ ਤੇ ਗਿਆਨ ਦੇ ਲਾਭ ਦੇ ਲਈ ਇਹਦਾ ਪ੍ਰਭਾਵ ਬਹੁਤ ਜਲਦੀ ਦਿਖਾਈ ਦਿੰਦਾ ਹੈ। ਤਿਜਾਰੀ ਬੁਖਾਰ ਦਾ ਰੋਗੀ ਇਹਨੂੰ ਧਾਰਨ ਕਰਦਾ ਤਾਂ ਅਵਸ਼ਯ ਹੀ ਰੋਗ ਮੁਕਤ ਹੋ ਜਾਂਦਾ ਹੈ। ਵੀਰਵਾਰ ਦੇ ਦਿਨ ਤੁਸੀਂ ਜਿਹੜਾ ਵਿਸ਼ਨੂੰ ਜੀ ਤੇ ਲਕਸ਼ਮੀ ਜੀ ਦੇ ਮੰਦਰ ਦੇ ਵਿੱਚ ਜਾ ਕੇ ਵਿਸ਼ਨੂੰ ਜੀ ਨੂੰ ਕਲਗੀ ਜਿਹੜੀ ਸਿਹਰੇ ਦੇ ਉੱਤੇ ਲੱਗੀ ਹੁੰਦੀ ਹੈ ਉਹ ਚੜਾਓ, ਨਾਲ ਹੀ ਨਾਲ ਬੇਸਨ ਦੇ 5 ਲੱਡੂ ਚੜਾਓ ਤਾਂ ਤੁਹਾਡਾ ਵਿਆਹ ਬਹੁਤ ਜਲਦੀ ਹੋ ਸਕਦਾ ਹੈ। ਬਨਾਵਟੀ ਮੋਤੀ ਦੀ ਗੱਲ ਕਰਦੇ, ਜਿਹੜਾ ਮੋਤੀ ਨਿਰਮਾਣ ਦਾ ਇਤਿਹਾਸ ਅਸੀਂ ਬਹੁਤ ਹੀ ਪੁਰਾਣਾ ਮੰਨਦੇ ਹਾਂ। ਪੁਰਾਣੇ ਸਮੇਂ ਦੇ ਵਿੱਚ ਚੀਨ ਦੇ ਵਿੱਚ ਇਹ ਪ੍ਰਥਾ ਸੀਗੀ ਕਿ ਭਗਵਾਨ ਬੁੱਧ ਜੀ ਦੀ ਟੀਨ ਦੀ ਛੋਟੀ ਛੋਟੀ ਮੂਰਤੀਆਂ ਦੇ ਵਿੱਚ ਜਿਹੜਾ ਮੋਤੀ ਪਦਾਰਥ ਦਾ ਲੇਪ ਲੱਗਦਾ ਸੀਗਾ। ਸੋ ਇਸ ਮਾਮਲੇ ਦੇ ਵਿੱਚ ਜਪਾਨ ਨੇ ਵੀ ਤਰੱਕੀ ਕੀਤੀ, ਉਹਨੇ ਸੰਨ 1951 ਦੇ ਵਿੱਚ ਐਸੇ ਮੋਤੀ ਬਾਜ਼ਾਰ ਦੇ ਵਿੱਚ ਪੇਸ਼ ਕੀਤੇ। ਸੋ ਆਸਟ੍ਰੇਲੀਆ ਦੇ ਵਿੱਚ ਵੀ ਇਸੇ ਤਰ੍ਹਾਂ ਦੇ ਮੋਤੀ ਬਣਦੇ ਰਹੇ, ਲੇਕਿਨ ਤੀਜੇ ਕਿਸਮ ਦਾ ਮੋਤੀ ਹੋਇਆ ਜਿਹਨੂੰ ਬਨਾਵਟੀ ਮੋਤੀ ਯਾਨੀ ਕਿ ਇਮੀਟੇਸ਼ਨ ਕਹਿੰਦੇ ਆ। ਇਹ ਮੋਤੀ ਠੋਸ ਕੱਚ ਜਾਂ ਮੋਮ ਦੇ ਭਰੇ ਹੋਏ ਹੁੰਦੇ ਆ। ਸੋ ਜਾਂ ਮੋਤੀਆਂ ਦੀ ਮਾਲਾ ਵੀ ਇਹਨਾਂ ਦੀ ਇੱਦਾਂ ਬਣਾਈ ਜਾਂਦੀ ਹੈ। ਨਕਲੀ ਮੋਤੀ ਦਾ ਉਲੇਖ ਜਿਹੜਾ ਸ਼ੁਕਰ ਨੀਤੀ ਤੇ ਗੁਰੂੜ ਪੁਰਾਣ ਦੇ ਵਿੱਚ ਮਿਲਦਾ, ਨਾਲ ਹੀ ਨਾਲ ਅਸਲੀ ਮੋਤੀ ਤੇ ਨਕਲੀ ਮੋਤੀ ਜਿਹੜੇ ਉਹਦੀ ਜਾਂਚ ਕਿੱਦਾਂ ਕੀਤੀ ਜਾਵੇ ਇਹਦਾ ਵੀ ਪਤਾ ਚੱਲਦਾ ਹੈ। ਮੋਤੀ ਦੇ ਕੀ ਗੁਣ ਹੈ ਨੋਟ ਕਰੋ। ਚੰਗਾ ਮੋਤੀ ਜਿਹੜਾ ਤਾਰੇ ਵਾਂਗ ਚਮਕਦਾ ਹੈ, ਇਹ ਮੋਤੀ ਜਿਹੜਾ ਮੁਤਾਰ ਹੁੰਦਾ, ਗੋਲ ਹੁੰਦਾ, ਇਹ ਸਵੱਛ ਤੇ ਬਹੁਤ ਜ਼ਿਆਦਾ ਠੋਸ ਤੇ ਚਿਕਨਾ ਹੁੰਦਾ, ਉਹਦੇ ਵਿੱਚ ਪਰਛਾਈ ਵੀ ਦਿਖਾਈ ਦਿੰਦੀ ਹੈ, ਉਹ ਕਿਤੇ ਵੀ ਚੋਟ ਖਾਇਆ ਹੋਇਆ ਦਿਖਾਈ ਨਹੀਂ ਦਿੰਦਾ ਤੇ ਉਹਦੇ ਉੱਤੇ ਕਿਸੇ ਤਰ੍ਹਾਂ ਦੀਆਂ ਰੇਖਾਵਾਂ ਨਹੀਂ ਹੁੰਦੀਆਂ। ਸੋ ਇਸ ਵਿਸ਼ਲੇਸ਼ਣ ਤੋਂ ਪਤਾ ਲੱਗਦਾ ਕਿ ਮੋਤੀ ਦੇ ਵਿੱਚ 5 ਗੁਣ ਹੁੰਦੇ ਆ, ਨਿਰਮਲਤਾ, ਚਿਕਨਾਹਟ, ਕੋਮਲਤਾ, ਸੁਡੋਲਤਾ ਤੇ ਚਮਕ। ਸੋ ਕਿਸੇ ਕਿਸੇ ਮੋਤੀ ਦੇ ਵਿੱਚ ਬਾਲ ਦੇ ਬਰਾਬਰ ਛੇਦ ਵੀ ਪਾਇਆ ਜਾਂਦਾ, ਐਸਾ ਮੋਤੀ ਦੋਸ਼ਪੂਰਨ ਮੰਨਿਆ ਜਾਂਦਾ ਹੈ। ਮੋਤੀ ਧਾਰਨ ਕਰਨ ਵਾਲੇ ਵਿਅਕਤੀ ਦੇ ਅੰਦਰੋਂ ਦੂਸ਼ਿਤ ਤੇ ਪਾਪ ਯੁਕਤ ਜਿਹੜੇ ਵਿਚਾਰ ਨਿਕਲ ਜਾਂਦੇ ਆ, ਇਹ ਗਿਆਨ ਵਰਧਕ ਤੇ ਧਨ ਦਾ ਧਾਰਾ ਤਾਂ ਹੈਗਾ। ਮੋਤੀ ਗਰੀਬੀ ਦੂਰ ਕਰਕੇ ਚਿਹਰੇ ਦੇ ਉੱਤੇ ਚਮਕ ਲਿਆਉਣ ਦੇ ਵਿੱਚ ਸਹਾਇਕ ਸਾਬਤ ਹੁੰਦਾ ਹੈ। ਸੋ ਮੋਤੀ ਦੀ ਸ਼ੁੱਧਤਾ ਜਾਂਚ ਕਰਨ ਦੇ ਲਈ ਗੋਮੂਤਰ ਕਿਸੇ ਭਾਂਡੇ ਦੇ ਵਿੱਚ ਪਾ ਕੇ ਮੋਤੀ ਉਹਦੇ ਵਿੱਚ ਪਾ ਦਿਓ, ਰਾਤ ਭਰ ਰਹਿਣ ਦਿਓ। ਜੇ ਮੋਤੀ ਨਕਲੀ ਹੋਇਆ ਤਾਂ ਟੁੱਟ ਜਾਏਗਾ। ਕਿਸੇ ਕੱਚ ਦੇ ਬਰਤਨ ਦੇ ਵਿੱਚ ਮੋਤੀ ਪਾ ਦਿਓ ਤਾਂ ਉਸ 'ਚੋਂ ਕਿਰਨਾਂ ਨਿਕਲਦੀਆਂ ਦਿਖਾਈ ਦਿੰਦੀਆਂ। ਸੋ ਅਸਲੀ ਮੋਤੀ ਨੂੰ ਘਿਓ ਦੇ ਵਿੱਚ ਪਾ ਦਿਓ ਤਾਂ ਘਿਓ ਜੰਮੇ ਹੋਏ 'ਚ ਪਾਉਂਦੇ ਤਾਂ ਉਹ ਪਿਘਲ ਜਾਂਦਾ ਹੈ। ਮੋਤੀ ਨੂੰ ਜਦੋਂ ਧਾਨ ਦਾ ਜਿਹੜਾ ਭੂਸਾ ਹੈਗਾ ਉਹਦੇ ਨਾਲ ਚੰਗੀ ਤਰ੍ਹਾਂ ਨਾਲ ਮਲਦੇ ਆ ਤਾਂ ਮੋਤੀ ਦਾ ਜੇ ਚੂਰਾ ਹੋ ਜਾਏ ਤਾਂ ਨਕਲੀ ਹੈ, ਜੇ ਅਸਲੀ ਹੈ ਤਾਂ ਉਹਦੀ ਚਮਕ ਵੱਧ ਜਾਏਗੀ। ਮੇਸ਼ ਯਾਨੀ ਕਿ ਏਰੀਅਸ ਰਾਸ਼ੀ ਵਾਲਿਆਂ ਦੇ ਲਈ ਅੱਜ ਦਾ ਟਾਈਮ ਬਹੁਤ ਵਧੀਆ ਹੈ, ਤੁਸੀਂ ਅੱਜ ਮਨ ਚਾਹੀਆਂ ਮੁਰਾਦਾਂ ਪੂਰੀਆਂ ਕਰ ਸਕਦੇ ਹੋ। ਵਰਿਸ਼ ਯਾਨੀ ਕਿ ਟੌਰਸ ਰਾਸ਼ੀ ਵਾਲੇ ਕਿਸੇ ਇਸਤਰੀ ਦੇ ਕਾਰਨ ਬਦਨਾਮੀ ਦੇ ਪਾਤਰ ਬਣ ਸਕਦੇ ਨੇ। ਮਿਥੁਨ ਯਾਨੀ ਜਮਨੀ ਰਾਸ਼ੀ ਵਾਲੇ ਜਿਹਨਾਂ ਨੂੰ ਨੌਕਰੀ ਨਹੀਂ ਮਿਲ ਰਹੀ, ਅੱਜ ਕੋਸ਼ਿਸ਼ ਕਰੋ ਨੌਕਰੀ ਮਿਲਣ ਦੇ ਚਾਂਸ ਬਣ ਸਕਦੇ ਨੇ। ਕਰਕ ਯਾਨੀ ਕੈਂਸਰ ਰਾਸ਼ੀ ਵਾਲੇ, ਅੱਜ ਤੁਸੀਂ ਜਿਹੜਾ ਨਵਾਂ ਘਰ ਲੈਣ ਦੀ ਯੋਜਨਾ ਸਿਰੇ ਚੜ ਸਕਦੀ ਹੈ। ਸਿੰਘ ਯਾਨੀ ਲਿਓ ਰਾਸ਼ੀ ਵਾਲੇ, ਭੱਜ ਦੌੜ ਬਰਕਰਾਰ ਰਹੇਗੀ, ਕੋਸ਼ਿਸ਼ਾਂ ਨਾਕਾਮਯਾਬ ਵੀ ਹੋ ਸਕਦੀਆਂ ਹੈ। ਕੰਨਿਆ ਯਾਨੀ ਕਿ ਵਰਗੋ ਰਾਸ਼ੀ ਦੇ ਪਿਆਰ ਦੇ ਵਿੱਚ ਦਿਲ ਟੁੱਟਣ ਦੇ ਆਸਾਰ ਹੋ ਸਕਦੇ ਹੈ। ਤੁਲਾ ਯਾਨੀ ਲਿਬਰਾ ਰਾਸ਼ੀ ਵਾਲੇ, ਕੋਈ ਵੀ ਨਜ਼ਦੀਕੀ ਮਿੱਤਰ ਅੱਜ ਤੁਹਾਨੂੰ ਧੋਖਾ ਦੇ ਸਕਦਾ ਹੈ। ਵਰਿਸ਼ਚਿਕ ਯਾਨੀ ਸਕੋਰਪੀਓ ਰਾਸ਼ੀ ਵਾਲੇ, ਦਿਨ ਬਹੁਤ ਵਧੀਆ ਹੈ, ਅੱਜ ਪ੍ਰਭੂ ਤੋਂ ਜੋ ਮੰਗੋਗੇ ਮਿਲ ਸਕਦਾ ਹੈ। ਤੁਹਾਨੂੰ ਯਾਨੀ ਸੈਜੀਟੇਰੀਅਸ ਰਾਸ਼ੀ ਵਾਲੇ ਪਿਤਾ ਜੀ ਦੀ ਖਰਾਬ ਤਬੀਅਤ ਦੇ ਕਾਰਨ ਪਰੇਸ਼ਾਨ ਹੋ ਸਕਦੇ ਹੈ। ਮਕਰ ਯਾਨੀ ਕੈਪਰੀਕੋਨ ਰਾਸ਼ੀ ਵਾਲਿਆਂ ਦੇ ਲਈ ਭੱਜ ਦੌੜ ਭਰਿਆ ਸਮਾਂ ਹੈ, ਲੇਕਿਨ ਅੱਜ ਜਿਹੜਾ ਵਪਾਰ ਨੂੰ ਫਿਰ ਵੀ ਤੁਸੀਂ ਬਹੁਤ ਅੱਗੇ ਲਿਜਾ ਸਕਦੇ ਹੋ। ਕੁੰਭ ਯਾਨੀ ਐਕਵੇਰੀਅਸ ਰਾਸ਼ੀ ਵਾਲੇ, ਅੱਜ ਫੋਨ ਦੀ ਪਹਿਲੀ ਘੰਟੀ ਤੁਹਾਨੂੰ ਸੁਖਦ ਸਮਾਚਾਰ ਸੁਣਾ ਸਕਦੀ ਹੈ। ਆਖਿਰ ਦੇ ਵਿੱਚ ਮੀਨ ਯਾਨੀ ਪਾਈਸਿਸ ਰਾਸ਼ੀ ਵਾਲੇ ਮੀਡੀਆ ਦੇ ਵਿੱਚ ਛਾਏ ਰਹਿ ਸਕਦੇ ਹਾਂ। ਸੋ ਪਿਆਰੇ ਦਰਸ਼ਕੋ, ਬੜੇ ਦਰਸ਼ਕ ਪੁੱਛਦੇ ਆ ਕਿ ਸੁਖਮਿੰਦਰ ਜੀ, ਅਸੀਂ ਆਪ ਆ ਕੇ ਤੁਹਾਨੂੰ ਮਿਲਣਾ ਚਾਹੁੰਦੇ ਹਾਂ, ਤੁਹਾਡੇ ਤੋਂ ਤਕਦੀਰ ਦਾ ਹਾਲ ਜਾਣਨਾ ਚਾਹੁੰਦੇ ਹਾਂ, ਰਤਨ ਲੈ ਕੇ ਪਾਉਣਾ ਚਾਹੁੰਦੇ ਹਾਂ, ਰੁਦਰਾਕਸ਼ ਲੈ ਕੇ ਪਾਉਣਾ ਚਾਹੁੰਦੇ ਹਾਂ ਤੇ ਵਾਸਤੂ ਦਾ ਵਿਜ਼ਿਟ ਵੀ ਕਰਵਾਉਣਾ ਚਾਹੁੰਦੇ ਹਾਂ। ਪਿਆਰੇ ਦਰਸ਼ਕੋ, ਇਹਨਾਂ ਸਾਰਿਆਂ ਦੇ ਲਈ ਤੁਸੀਂ ਜਿਹੜਾ ਸਾਡੇ ਤੋਂ ਸਭ ਤੋਂ ਪਹਿਲਾਂ ਸਮਾਂ ਜ਼ਰੂਰ ਲੈ ਲਓ।
ਸਾਡਾ ਪਤਾ ਨੋਟ ਕਰ ਲਓ, ਜੋਤਿਸ਼ੀ ਸੁਖਮਿੰਦਰ 30G ਸਰਾਭਾ ਨਗਰ ਲੁਧਿਆਣਾ ਪੰਜਾਬ ਇੰਡੀਆ। ਫੋਨ ਨੰਬਰ 94170-2533 ਅਤੇ 98720-2533। ਸਾਡੇ ਇਸ ਪ੍ਰੋਗਰਾਮ ਨੂੰ ਤੁਸੀਂ ਫੇਸਬੁੱਕ 'ਤੇ ਵੀ ਦੇਖ ਸਕਦੇ ਹੋ। ਕੱਲ੍ਹ ਫਿਰ ਮਿਲਾਂਗੇ, ਕੱਲ੍ਹ ਤੱਕ ਲਈ ਨਮਸਕਾਰ।